ਲੌਂਗੋਵਾਲੀਆ ਫੇਸਬੁੱਕ ਪੇਜ ਤੇ YouTube ਚੈਨਲ ਤੇ ਦੇਖ ਰਹੇ ਸਾਰੇ ਹੀ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਆ ਜਿਹੜੀ ਅਸੀਂ ਇੱਕ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਸਾਡੇ ਇਲਾਕੇ ਦੇ ਲੋਕਾਂ ਲਈ, ਸਾਡੇ ਰਿਸ਼ਤੇਦਾਰ ਜਾਂ ਸਾਡੇ ਇਲਾਕੇ ਦੇ ਵਿੱਚ ਆਉਣ ਜਾਣ ਵਾਲੇ ਲੋਕਾਂ ਲਈ ਸੇਫਟੀ ਵਜੋਂ, ਉਹਨਾਂ ਨੂੰ ਸੇਫ ਬਣਾਉਣ ਵਜੋਂ ਬਣਾਈ ਜਾ ਰਹੀ ਆ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡੀਆਂ ਸਰਕਾਰਾਂ ਦੇ ਤੱਕ, ਸਾਡੀ ਸੁਰੱਖਿਆ ਦਾ ਗੱਲਾਂ ਨੇ ਜਿਹੜੀਆਂ ਉਹ ਕੰਨਾਂ ਤੱਕ ਪਹੁੰਚ ਸਕਣ। ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਬੰਦੇ ਆਪਣੇ ਇਲਾਕੇ ਦੇ ਕੰਮ ਸਹੀ ਚਾਹੁੰਦੇ ਨੇ, ਉਹ ਬਹੁਤ ਜ਼ਰੂਰੀ ਆ ਉਹਨਾਂ ਲਈ। ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਜਿਹੜੀ ਲੌਂਗੋਵਾਲ ਤੋਂ ਝਾੜੋਂ ਨੂੰ ਹੋ ਕੇ ਚੀਮਾ ਨੂੰ ਸੜਕ ਜਾਂਦੀ ਆ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਪੁਲ ਦੇਖੋ ਪਿੱਛੇ ਕਿੰਨਾ ਸੁਰੱਖਿਅਤ ਆ। ਕੋਈ ਰੇਲਿੰਗ ਨਹੀਂ, ਕੋਈ ਸਪੋਰਟ ਨਹੀਂ ਹੈਗੀ ਸਾਈਡ 'ਤੇ। ਇਹ ਪਿਛਲੇ 20-25 ਸਾਲਾਂ ਤੋਂ ਆਈ ਆ। ਹੁਣ ਤੁਸੀਂ ਦੇਖ ਲਓ, ਧੁੰਦ ਪੈਣ ਨਾਲ ਵੀ ਬਾਈ ਚਾਂਸ ਮੂਹਰੋਂ ਲਾਈਟਾਂ ਪੈ ਗਈਆਂ, ਤਾਂ ਇੱਥੇ ਕੀ ਸਪੋਰਟ ਆ, ਕੀ ਸਾਨੂੰ ਬਚਾ ਗਾ ਇੱਥੇ ਵੀ, ਮਤਲਬ ਕਿ ਸਾਡਾ ਕੋਈ ਅਸੀਂ ਤਾਂ ਲੋਕਲ ਹਾਂ, ਹੋ ਸਕਦਾ ਸਾਨੂੰ ਤਾਂ ਪਤਾ ਹੋਵੇ, ਸਾਡੇ ਧਿਆਨ 'ਚ ਹੁੰਦਾ ਜਿਹੜਾ ਰੋਜ਼ਾਨਾ ਇੱਥੋਂ ਦੀ ਗੁਜ਼ਰਦਾ ਹੋਊਗਾ, ਕਈ ਵਾਰੀ ਉਹਨਾਂ ਦੇ ਧਿਆਨ 'ਚ ਵੀ ਹੁੰਦਾ ਗਾ ਵੀ ਇਹਦੀ ਰੇਲਿੰਗ ਨਹੀਂ, ਕੋਈ ਸਪੋਰਟ ਨਹੀਂ ਹੈਗੀ। ਪਰ ਜਦੋਂ ਸਾਡਾ ਕੋਈ ਰਿਸ਼ਤੇਦਾਰ, ਮਿੱਤਰ, ਦੋਸਤ ਬਾਹਰੋਂ ਆਉਂਦਾ ਗਾ ਤਾਂ ਆਹ ਦੇਖੋ ਕਿੱਥੇ ਉਹਦਾ ਬਚਾਅ ਕਿਵੇਂ ਹੋ ਸਕਦਾ। ਨੀਚੇ ਪਾਣੀ ਆ, ਗੰਦਾ ਦਲਦਲ ਵਾਲਾ ਪਾਣੀ ਆ। ਬਾਈ ਚਾਂਸ ਰੱਬ ਨਾ ਕਰੇ ਜੇ ਮੋਟਰਸਾਈਕਲ ਜਾਂ ਗੱਡੀ ਵਿੱਚ ਡਿੱਗਦੀ ਆ, ਤਾਂ ਸ਼ਾਇਦ ਜਦੋਂ ਤੱਕ ਲੋਕਾਂ ਨੂੰ ਪਤਾ ਲੱਗੂ ਉਦੋਂ ਤੱਕ ਉਹ ਵਿੱਚ ਧਸ ਚੁੱਕੀ ਹੋਊਗੀ। ਠੰਡ ਦਾ ਮੌਸਮ ਆ, ਪਾਣੀ ਵੀ ਠੰਡਾ ਹੁੰਦਾ ਗਾ, ਬਹੁਤ ਹੀ ਖਤਰਨਾਕ ਆ। ਇਸ ਸੰਬੰਧੀ ਸਾਡੇ ਹਲਕਾ ਵਿਧਾਇਕ ਨਾਲ ਵੀ ਗੱਲ ਹੋਈ ਸੀਗੀ, ਜਿਹੜੇ ਸਾਡੇ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਨੇ, ਉਹ ਕਹਿੰਦੇ ਪ੍ਰਪੋਜ਼ਲ ਦੇ ਵਿੱਚ ਪੈ ਚੁੱਕੇ ਨੇ ਤਿੰਨ ਪੁਲ, ਇੱਕ ਇਹ, ਇੱਕ ਸ਼ਾਹਪੁਰ ਰੋਡ ਵਾਲਾ ਅਤੇ ਇੱਕ ਬਾਬੇ ਆਲੇ ਕੀ ਢਾਬ ਗੁਰਦੁਆਰਾ ਸਾਹਿਬ ਆ ਜਿਹੜਾ ਉੱਥੇ ਵਾਲਾ। ਪਰੰਤੂ ਪ੍ਰਪੋਜ਼ਲ 'ਚ ਪੈ ਗਿਆ, ਪਤਾ ਨਹੀਂ ਕਦੋਂ ਕੰਮ ਚੱਲੂਗਾ। ਟੈਂਪਰੇਰੀ ਤੌਰ 'ਤੇ ਸਰਕਾਰ ਨੂੰ ਚਾਹੀਦਾ ਸੀ, ਕਿਉਂਕਿ ਇਹ ਸਰਕਾਰ ਵੱਡੇ ਵੱਡੇ ਵਾਅਦੇ ਅਤੇ ਦਾਅਵਿਆਂ ਨਾਲ ਹੋਂਦ 'ਚ ਆਈ ਆ। ਅਤੇ ਸਾਡੇ ਅਮਨ ਅਰੋੜਾ ਜੀ ਨੇ ਵਾਅਦੇ ਕੀਤੇ ਸੀ ਵੀ ਮੈਂ ਨਾ ਜਿਹੜੇ ਮੂਹਰਲੇ ਮੁੱਢਲੇ ਕੰਮ ਨੇ ਉਹ ਪਹਿਲੇ ਦਿਨਾਂ 'ਚ ਹੀ ਕਰਵਾ ਦੂੰਗਾ। ਪਰ ਆਹ ਦੇਖੋ, ਇਹ ਸਭ ਤੋਂ ਮੁੱਢਲਾ ਕੰਮ ਆ, ਕਿਉਂਕਿ ਇੱਥੇ ਜਾਨ ਮਾਲ ਦਾ ਸਭ ਤੋਂ ਵੱਧ ਖਤਰਾ ਹੈਗਾ। ਸਾਨੂੰ ਇਹ ਕੰਮ ਕਰਾਉਣਾ ਜ਼ਰੂਰੀ ਸੀ। ਪਹਿਲਿਆਂ 'ਚ ਟੈਂਪਰੇਰੀ ਤੌਰ 'ਤੇ ਸਪੋਰਟ ਜਾਂ ਰੇਲਿੰਗ ਬਣਾਈ ਜਾਣੀ ਚਾਹੀਦੀ ਸੀ ਜਦੋਂ ਤੱਕ ਪੁਲ ਦਾ ਕੰਮ ਨਹੀਂ ਚੱਲ ਸਕਦਾ। ਅਸੀਂ ਮੰਨਦੇ ਹਾਂ ਵੀ ਪੁਲ ਦਾ ਕੰਮ, ਅਜਿਹੇ ਕੰਮ ਲੰਮੇ ਸਮੇਂ 'ਚ ਚੱਲਦੇ ਹੁੰਦੇ ਨੇ, ਪਰ ਜਿਹੜੀਆਂ ਟੈਂਪਰੇਰੀ ਰੇਲਿੰਗਾਂ ਜਾਂ ਸਪੋਰਟਾਂ ਨੇ ਉਹ ਤਾਂ ਮੌਕੇ ਦੀ ਮੌਕੇ ਕੀਤੀਆਂ ਜਾ ਸਕਦੀਆਂ ਨੇ। ਸੋ ਹੁਣ ਇੱਥੇ ਬਾਈ ਜੀ ਨੇ ਸਾਡੇ ਨਾਲ, ਹਰਪ੍ਰੀਤ ਜੀ, ਹਰਵਿੰਦਰ ਜੀ ਅਤੇ ਪਰਮਜੀਤ ਜੀ, ਇਹ ਦੱਸ ਕੇ ਹਟੇ ਨੇ ਵੀ ਪਰਸੋਂ ਹੀ ਇੱਕ ਘਟਨਾ ਘਟ ਕੇ ਹਟੀ ਹੈਗੀ ਬਾਈ ਜੀ ਉਹਨਾਂ ਨੂੰ ਕੋਈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਗੱਲਬਾਤ ਹੋਈ ਸੀ ਪਰਸੋਂ? ਵੀਰੇ, ਮੋਟਰਸਾਈਕਲ ਆ ਰਿਹਾ ਸੀ ਇੱਧਰੋਂ, ਹਾਂਜੀ, ਅਤੇ ਉਹ ਆਪਦੇ ਰਸਤੇ ਜਾ ਰਹੇ ਸੀ, ਉਹ ਅਚਾਨਕ ਹੀ ਬਸ ਇੱਥੋਂ ਸਿੱਧੇ ਹੀ ਲੈ ਗਿਆ। ਓਕੇ, ਧੁੰਦ ਸੀਗੀ ਬਾਈ ਜੀ, ਧੁੰਦ ਪੈ ਹੈਗੀ ਸੀ, ਧੁੰਦ ਕਰਕੇ। ਹਾਂ, ਇਹੀ ਕਾਰਨ ਆ, ਜੇ ਧੁੰਦਾਂ ਦੇ ਵਿੱਚ ਕੋਈ ਮਾੜਾ ਮੋਟਾ ਵੀ ਹੱਲ ਹੋ ਜੇ ਤਾਂ ਜੋ ਰਾਹਗੀਰ ਨੂੰ ਪਤਾ ਲੱਗ ਸਕੇ ਕਿ ਇੱਧਰ ਕੋਈ ਸਾਈਡ ਨਹੀਂ ਬਣੀ ਹੋਈ, ਕੋਈ ਡਿਵਾਈਡਰ ਨਹੀਂ ਬਣਿਆ ਹੋਇਆ, ਤਾਂ ਘਟਨਾ ਤੋਂ ਬਚਾਅ ਹੋ ਸਕਦਾ। ਕਿ ਕੋਈ ਨੁਕਸਾਨ ਤਾਂ ਨਹੀਂ ਹੋਇਆ ਵੀਰ ਜੀ ਉਹਨਾਂ ਦਾ? ਨਹੀਂ ਵੀਰੇ, ਨੁਕਸਾਨ ਤੋਂ ਬਚ ਗਏ, ਮੋਟਰਸਾਈਕਲ ਦਾ ਨੁਕਸਾਨ ਆ ਗਿਆ। ਪਹਿਲਾਂ ਵੀਰੇ ਪਿਛਲੇ ਸਾਲ 3 ਗੱਡੀਆਂ ਡਿੱਗੀਆਂ ਨੇ। ਅੱਛਾ ਜੀ, ਤੇ ਮੋਟਰਸਾਈਕਲ ਵੀ ਡਿੱਗਦੇ ਰਹਿੰਦੇ ਆ। ਜਿਵੇਂ ਮਤਲਬ ਕਿ ਪਿਛਲੀਆਂ ਸਰਕਾਰਾਂ ਤੋਂ ਆਪਾਂ ਨੂੰ ਉਮੀਦਾਂ ਹੁੰਦੀਆਂ ਹਰ ਇੱਕ ਸਰਕਾਰ ਤੋਂ ਵੀ ਕੁਛ ਨਾ ਕੁਛ ਕਰੇ, ਉਹਨਾਂ ਨੇ ਨਹੀਂ ਕੀਤਾ। ਇਹ ਕਾਫੀ ਵਾਅਦੇ ਤੇ ਦਾਅਵੇ ਕਰਕੇ ਆਏ ਸੀ, ਇਹਨਾਂ ਬਾਰੇ ਤੁਸੀਂ ਕੀ ਕਹੋਗੇ? ਇਹਨਾਂ ਬਾਰੇ ਬਈ ਵਿਸ਼ਵਾਸ ਤਾਂ ਹੈਗੇ ਸੀ ਵੀ ਕਰਨਗੇ, ਬਚਤ ਫੇਰ ਵੀ ਨੀ ਹੋ ਰਹੀ, ਮਤਲਬ ਕਿ ਚਾਨਣ ਚ ਵੀ ਨਹੀਂ। ਹਲਕਾ ਵਿਧਾਇਕ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਕਹਿ ਰਹੇ ਨੇ ਪ੍ਰਪੋਜ਼ਲ ਚ ਆ ਗਏ ਪੈ ਗਏ ਇਹ ਪੁਲ, ਉਹਦਾ ਬਾਈ ਅਜੇ ਤੱਕ ਕੋਈ ਨੀ ਆਇਆ, ਕੋਈ ਨੀ ਪਹੁੰਚਿਆ ਜੀ ਅਜੇ ਤੱਕ। ਸਾਡਾ ਇਹ ਹਰ ਵਾਰ ਤੁਰ ਹੀ ਰਹਿੰਦੇ ਆ, ਆਏ ਸਾਲ ਦੋ ਤਿੰਨ ਨੁਕਸਾਨ ਹੁੰਦੇ ਹੁੰਦੇ ਨੇ ਪੱਕਾ। ਠੀਕ ਹੈ ਜੀ, ਪਿਛਲੀ ਫਿਰ ਦੋ ਨਵੀਆਂ ਗੱਡੀਆਂ ਫੁੱਟੀਆਂ।